परोपकारी विद्या विचारिता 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 परोपकारी Oh,
अर्थ ना करड़ा सार कर्म मिले ता पाईए और हिकमत हुक्म खुआर कर्म मिले ता पाईए और हिकमत हुक्म खुआर विद्या विचारिता परु ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਤਾਲੀਮ ਵਿੱਦਿਆ ਐਜੂਕੇਸ਼ਨ ਇੱਕ ਉਹ ਚੀਜ਼ ਹੈ ਜਿਸ ਨਾਲ ਲੋਕ ਸੁਖੀ ਅਤੇ ਪਰਲੋਕ ਸਫਲਾ ਬਣਦਾ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਮਨੁੱਖ ਨੂੰ ਸੱਚ ਨਾਲ ਜੋੜਨ ਲਈ ਵਿੱਦਿਆ ਨੂੰ ਮਹੱਤਵਪੂਰਨ ਸਥਾਨ ਦਿੱਤਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਾਤਮੇ ਉਪਰੰਤ ਜਦੋਂ ਸਮੁੱਚੇ ਭਾਰਤ 'ਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤਾਂ ਉਸ ਮੌਕੇ ਲੋਕਾਂ ਨੇ ਆਪਣੀ ਸੰਸਕ੍ਰਿਤੀ ਦਾ ਤਿਆਗ ਕਰ ਪੱਛਮੀ ਸੰਸਕ੍ਰਿਤੀ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਸਮੇਂ ਦੇ ਸਿਆਣਿਆਂ ਨੇ ਵਿਦਵਾਨਾਂ ਨੇ ਭਾਰਤੀ ਸੰਸਕ੍ਰਿਤੀ ਦੇ ਪ੍ਰਚਾਰ ਲਈ ਯਤਨ ਆਰੰਭ ਕੀਤੇ ਪੰਜਾਬ ਵਿੱਚ ਆਪਣੀ ਭਾਸ਼ਾ ਸੱਭਿਆਚਾਰ ਦੇ ਪ੍ਰਚਾਰ ਲਈ ਅਤੇ ਧਰਮ ਦੇ ਪ੍ਰਚਾਰ ਲਈ ਮਜੀਠਾ ਹਾਊਸ ਸ੍ਰੀ ਅੰਮ੍ਰਿਤਸਰ ਵਿਖੇ ਚੀਫ ਖਾਲਸਾ ਦੀਵਾਨ ਦੇ ਵਿਦਵਾਨਾਂ ਨੇ ਐਜੂਕੇਸ਼ਨਲ ਕਮੇਟੀ ਦੀ ਸਥਾਪਨਾ ਕਰਕੇ ਹਰ ਸਾਲ ਸਿੱਖ ਐਜੂਕੇਸ਼ਨਲ ਕਾਨਫਰੰਸ ਕਰਵਾਉਣ ਦਾ ਸੰਕਲਪ ਲਿਆ ਇਹਨਾਂ ਪੰਥਕ ਵਿਦਵਾਨਾਂ ਵਿੱਚ ਮੁੱਖ ਤੌਰ 'ਤੇ ਸਰਦਾਰ ਸੁੰਦਰ ਸਿੰਘ ਮਜੀਠੀਆ ਸਰਦਾਰ ਹਰਬੰਸ ਸਿੰਘ ਜੀ ਰਈਸ ਅਟਾਰੀ ਸਰਦਾਰ ਧਰਮ ਸਿੰਘ ਜੀ ਰਿਟਾਇਰ ਇੰਜੀਨੀਅਰ ਘਰ ਜਾਕ ਰਾਏ ਬਹਾਦਰ ਸਰਦਾਰ ਸਾਧੂ ਸਿੰਘ ਜੀ ਅੰਮ੍ਰਿਤਸਰ ਭਾਈ ਜੋਤ ਸਿੰਘ ਜੀ ਐੱਮ ਏ ਖਾਲਸਾ ਕਾਲਜ ਸਰਦਾਰ ਨਰਾਇਣ ਸਿੰਘ ਜੀ ਐੱਮ ਏ ਐੱਲ ਐੱਲ ਬੀ ਅਤੇ ਸਰਦਾਰ ਤਰਲੋਚਨ ਸਿੰਘ ਜੀ ਸ਼ਾਮਿਲ ਸਨ ਵਿੱਦਿਆ ਦੇ ਪ੍ਰਚਾਰ ਲਈ ਹਰ ਸਾਲ ਕਾਨਫਰੰਸ ਹੁੰਦੀ ਰਹੀ ਅਤੇ ਭਾਈ ਵੀਰ ਸਿੰਘ ਸਰਦਾਰ ਬਘੇਲ ਸਿੰਘ ਜੀ ਰਈਸ ਰਾਜਾ ਸਰ ਦਲਜੀਤ ਸਿੰਘ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਪ੍ਰੋਫੈਸਰ ਪੂਰਨ ਸਿੰਘ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਸ਼ਿਵਦੇਵ ਸਿੰਘ ਜੀ ਰਈਸ ਸਿਆਲਕੋਟ ਅਤੇ ਮਹਾਰਾਜਾ ਭੁਪਿੰਦਰ ਸਿੰਘ ਜੀ ਰਿਆਸਤ ਪਟਿਆਲਾ ਵਰਗੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਭਰਪੂਰ ਸਹਿਯੋਗ ਦਿੱਤਾ 21ਵੀਂ ਸਿੱਖ ਐਜੂਕੇਸ਼ਨਲ ਕਾਨਫਰੰਸ ਦੀ ਪ੍ਰਧਾਨਗੀ ਪ੍ਰਸਿੱਧ ਵਿਦਵਾਨ ਭਾਈ ਕਾਨ ਸਿੰਘ ਨਾਭਾ ਨੇ ਕੀਤੀ ਪੇਸ਼ ਹੈ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਵਿਖੇ 4 ਅਪ੍ਰੈਲ 1931 ਨੂੰ
ਦਿੱਤੇ ਉਹਨਾਂ ਦੇ ਭਾਸ਼ਣ ਦੇ ਚੋਣਵੇਂ ਅੰਸ। ਸਭ ਤੋਂ ਪਹਿਲਾਂ ਕਲਾ ਅਤੇ ਵਿੱਦਿਆ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ, ਸਜਣੋ ਆਪ ਜਾਣਦੇ ਹੋ ਕਿ ਸੰਸਕ੍ਰਿਤ ਵਿਦ ਧਾਤੂ ਤੋਂ ਵਿੱਦਿਆ ਸ਼ਬਦ ਬਣਿਆ, ਜਿਸ ਦਾ ਅਰਥ ਹੈ ਜਾਣਨਾ ਅਥਵਾ ਸਮਝ ਲੈਣਾ। ਸੋ ਜਿਤਨਾ ਕੋਈ ਜ਼ਿਆਦਾ ਜਾਣਦਾ ਹੈ ਉਤਨਾ ਹੀ ਉਹ ਵੱਡਾ ਵਿਦਵਾਨ ਹੈ, ਔਰ ਇਸ ਜਾਣਨ ਦੀ ਕੋਈ ਹੱਦ ਨਹੀਂ। ਸੰਸਾਰ ਦੀ ਰਚਨਾ ਤੋਂ ਲੈ ਕੇ ਅੱਜ ਤੱਕ ਲੋਕ ਆਪਣੀ ਇਸ ਸ਼ਕਤੀ ਨੂੰ ਵਧਾਉਂਦੇ ਚਲੇ ਆਏ ਹਨ ਅਤੇ ਅੱਗੋਂ ਨੂੰ ਵਿੱਦਿਆ ਦੀ ਵਿਰਧੀ ਦੇ ਉਪਾਅ ਜਾਰੀ ਹਨ। ਜਿਨ੍ਹਾਂ ਨੇ ਇਸ ਵਿੱਦਿਆ ਦੇਵੀ ਦੀ ਉਪਾਸਨਾ ਤਨ ਮਨ ਧਨ ਤੋਂ ਕੀਤੀ ਹੈ, ਉਹਨਾਂ ਨੇ ਇਸ ਦੇ ਵਰਦਾਨ ਤੋਂ ਲੋਕ ਅਤੇ ਪਰਲੋਕ ਦੇ ਸਾਰੇ ਆਨੰਦ ਪਾਏ ਹਨ। ਇਸੇ ਕਰਕੇ ਪੁਰਾਣੇ ਰਿਖੀਆਂ ਨੇ ਵਿੱਦਿਆ ਨੂੰ ਦੇਵੀ ਰੂਪ ਲਿਖਿਆ ਹੈ। ਸੰਸਕ੍ਰਿਤ ਗ੍ਰੰਥਾਂ ਵਿੱਚ ਵਿੱਦਿਆ ਅਤੇ ਵਿੱਦਿਆ ਦੇ ਭੇਦ ਨੂੰ ਕਲਾ ਲਿਖਿਆ ਹੈ। ਇਹ ਕਲਾ ਅਨੰਤ ਹਨ, ਪਰ ਬ੍ਰਹਮ ਵੈਵਰਤ ਪੁਰਾਣ ਵਿੱਚ 16 ਕਲਾ ਦਾ ਜ਼ਿਕਰ ਹੈ, ਔਰ ਵਿਸ਼ਨੂੰ ਪੁਰਾਣ ਦੇ ਵਿੱਚ 18 ਕਲਾ ਮੰਨੀਆਂ ਹਨ। ਬਾਣ ਕਵੀ ਨੇ 48 ਕਲਾ ਅਤੇ ਕਲਾ ਵਿਲਾਸ ਅਤੇ ਮਹਾਂਭਾਰਤ ਵਿੱਚ 64 ਕਲਾਵਾਂ ਦਾ ਜ਼ਿਕਰ ਹੈ। ਇਸੇ ਤਰ੍ਹਾਂ ਲਲਿਤ ਵਿਸਤ੍ਰ ਵਿੱਚ 84 ਕਲਾ ਲਿਖੀਆਂ ਹਨ। ਸੋ ਜਿਤਨੀਆਂ ਕਲਾ ਕੋਈ ਪੁਰਖ ਆਪਣੇ ਵਿੱਚ ਜ਼ਿਆਦਾ ਰੱਖਦਾ ਹੈ ਉਤਨਾ ਹੀ ਉਹ ਵੱਡਾ ਕਲਾਵਾਨ ਸਮਝਿਆ ਜਾਂਦਾ ਹੈ। ਜਿਸ ਦੇਸ਼ ਅਤੇ ਕੌਮ ਦੇ ਲੋਕ ਹੋਰਨਾਂ ਨਾਲੋਂ ਵਧੇਰੇ ਕਲਾਵਾਨ ਹਨ ਉਹੀ ਪ੍ਰਤਾਪੀ ਅਤੇ ਸਭ 'ਤੇ ਹੁਕਮ ਚਲਾਉਣ ਵਾਲੇ ਹਨ। ਕਲਾਹੀਣ ਲੋਕ ਸਿਵਾਏ ਗੁਲਾਮੀ ਦੇ ਹੋਰ ਕੁਝ ਨਹੀਂ ਕਰ ਸਕਦੇ। ਜੇਕਰ ਅਸੀਂ ਪੁਰਾਣੇ ਕਵੀਆਂ ਵਾਂਗ ਵਿੱਦਿਆ ਦੀ ਕਲਾ ਦੀ ਗਿਣਤੀ ਕਰੀਏ ਤਾਂ ਸ਼ਾਇਦ ਸੈਂਕੜੇ ਹੋ ਜਾਣ, ਪਰ ਮੇਰੇ ਖਿਆਲ ਵਿੱਚ 6 ਕਲਾਵਾਂ ਦੇ ਅੰਦਰ ਹੀ ਦੁਨੀਆ ਦੀ ਸਾਰੀ ਕਲਾ ਆ ਜਾਂਦੀ ਹੈ। ਉਹ 6 ਕਲਾਵਾਂ ਹਨ ਫਿਲਾਸਫੀ, ਸਾਇੰਸ, ਇਤਿਹਾਸ ਵਿੱਦਿਆ, ਭੂਗੋਲ ਵਿੱਦਿਆ, ਸਾਹਿਤ ਵਿੱਦਿਆ ਅਤੇ ਹੁਨਰ ਅਤੇ ਕਾਰੀਗਰੀ ਦੀ ਵਿੱਦਿਆ। ਜੇਕਰ ਅਸੀਂ ਕਲਾਧਾਰੀ